देख ला दवा ब्रेक चल हो गई ਭਾਈ ਜੀ ਜੇ ਵੀਡੀਓ ਹੈ ਜੀ ਪੂਰੀ ਥੱਲੇ ਵਾਲੀ ਜਗ੍ਹਾ ਹੀ ਇਹਦਾ ਕਿੰਨਾ ਖਰਚਾ ਹੋਏਗਾ? ਨਵੀਂ ਲਾਉਣੀ ਹੈ ਉਹਨੂੰ ਸੈੱਟ ਕਰਨਾ ਜੀ। ਇਹਨੂੰ ਸੈੱਟ ਕਰਨਾ ਉਹ ਚੀਜ਼ ਜੇ ਉਦਾਂ ਲੱਥ ਕੇ ਸਹੀ ਹੋ ਜਾਂਦੀ ਠੀਕ ਆ, ਨਹੀਂ ਕਿ ਫਿਰ ਉਹ ਐਕਸੀਡੈਂਟ ਬਦਲਣੇ ਪੈਣਾ। ਇਹ ਬਦਲਣਾ ਹੀ ਪੈਣਾ। ਬਦਲ ਕੇ ਤੇ ਕਿੰਨੇ ਪੈਸੇ? 2500 2600 2500 ਇੰਨਾ ਦਾ ਆ ਜਾਂਦਾ ਖਰਚਾ। ਤੇ ਉਹ ਜਿਹੜਾ ਰੈਕਸੀਨ ਆ ਉਹ ਕਿਹੜਾ ਵਾ? ਜੇ ਤੁਸੀਂ ਕਹੋਗੇ ਜਿਹੜਾ ਮਰਜ਼ੀ ਲਵਾ ਲਈਏ? ਬਿਲਕੁਲ ਚੈੱਕ ਲਿਓ, ਮਹਿੰਗਾ ਚੈੱਕ ਨਹੀਂ ਹੈਗਾ ਸਾਡੇ ਕੋਲ, ਇਹਦੇ ਨਾਂ ਦਾ ਨਹੀਂ ਹੈ। ਚੱਲ ਲੱਗਾ ਛੋਟੇ ਭਾਈ ਆ ਪਾੜੀ ਯਾਰ ਕਵਾ ਤਾਂ ਲਾਮ ਆਉਂਦਾ ਨਮਾ ਆ ਦਰ ਪੁੰਡ ਮਾਰਾ ਛੱਡ ਦੇ ਮੋਬਾਈਲ ਦਾ ਸਟੋਰੀ ਨਾਲ ਲਾ ਕੇ ਵੀਡੀਓ ਤਾਂ ਬਣਾ ਲਿਆ ਯਾਰ। ਚੱਲ ਆਪਾਂ
सारे कवर उतार दो इसके आप। मिट्टी तो ना पाओ। हैं? बता दूं। जाओ जाके पहले रोटी खा के आओ। ओके।